ਜੋ ਕਬਰ ਦੇ ਅਜ਼ਾਬ ਦੇ ਮੁਨਕਰ ਨੇ, ਅੱਲਾ ਉਹਨਾਂ ਨੂੰ ਵੀ ਇਸਲਾਮ ਦੀ ਸਮਝ ਨਸੀਬ ਫਰਮਾਏ। ਭਾਈਓ, ਇਹ ਜਹਾਨ ਫਾਨੀ ਹੈ, ਸਦਾ ਬਾਦਸ਼ਾਹੀ ਅਰਸ਼ ਵਾਲੇ ਦੀ। ਮੈਨੂੰ ਇੱਜ਼ਤ ਮਾਪ ਜਨਾਬ ਹਫੀਜ਼ੁਰ ਰਹਿਮਾਨ ਸਾਹਿਬ ਕਹਿ ਰਹੇ ਸੀ ਟਾਈਮ ਨਾ ਆਉਣਾ, ਮੈਂ ਟਾਈਮ ਨਹੀਂ ਪਹੁੰਚਿਆ। ਤਕਰੀਬਨ ਇਸ਼ਾ ਦੇ ਟਾਈਮ ਅਸੀਂ ਬਾਈ ਇੱਜ਼ਤ ਮਾਪ ਸਰਵਰ ਸਾਹਿਬ ਦੇ ਕੋਲ ਸੀ, ਜਿਹਨਾਂ ਕੋਲ ਖਾਣਾ ਸੀ। ਮੇਰੇ ਬਾਈ ਹਜ਼ਰਤ ਅਲਾਮਾ ਜ਼ੈਰੁਲ ਇਸਲਾਮ ਸਾਹਿਬ ਔਰ ਇੱਜ਼ਤ ਮਾਪ ਜਨਾਬ ਫੌਜੀ ਬਸ਼ੀਰ ਅਹਿਮਦ ਡੁੱਡੀ ਸਾਹਿਬ, ਬਹੁਤ ਅਜ਼ੀਮ ਇਨਸਾਨ ਜਿਹਦੀ ਮਿਹਨਤ ਨੇ ਜਗ੍ਹਾ ਲਈ ਔਰ ਪਿੰਡ ਪੂਰਾ ਸਲੂਟ ਦੇ ਕਾਬਲ ਹੈ, ਜਿਨ੍ਹਾਂ ਨੇ ਚੰਦ ਦਿਨਾਂ 'ਚ ਅੱਲਾ ਦਾ ਘਰ ਛੱਤਾਂ ਤੱਕ ਪਹੁੰਚਾ ਦਿੱਤਾ। ਸਾਰੇ ਪਿੰਡ ਦੇ ਜਿੰਨੇ ਅਜ਼ੀਜ਼ ਫੌਤ ਹੋ ਗਏ, ਅੱਲਾ ਕਬਰਾਂ ਜੰਨਤ ਦਾ ਬਾਗ ਬਣਾਏ। ਔਰ ਜਿਹੜੇ ਮਸਜਿਦ ਬਣਾ ਰਹੇ, ਛੱਤ ਪਾਉਣ, ਅੱਲਾ ਸੋਹਣੇ ਉਹਨਾਂ ਦੇ ਜਿੰਨੇ ਅਜ਼ੀਜ਼ ਦੁਨੀਆਂ ਤੋਂ ਚਲੇ ਗਏ, ਉਹਨਾਂ ਦੀਆਂ ਕਬਰਾਂ 'ਚ ਜੰਨਤੀ ਲਿਬਾਸ, ਜੰਨਤੀ ਕਲੀਨ ਔਰ ਜੰਨਤੀ ਮੁਅੱਤਰ ਹਵਾਵਾਂ ਨਸੀਬ ਫਰਮਾ। ਸਾਰੇ ਹੱਥ ਖੜ੍ਹੇ ਕਰਕੇ ਆਮੀਨ ਕਹੋ। ਇੱਕ ਮੇਰੀ ਗੱਲ ਯਾਦ ਰੱਖਣਾ, ਜਿਉਂਦਿਆਂ ਮੂੰਹ 'ਤੇ ਦੁਆ ਦੇਣਾ ਕੁਝ ਹੋਰ ਹੈ ਅਤੇ ਮਰਿਆਂ ਲਈ ਦੁਆ ਕਰਨਾ। ਅੱਲਾ ਕਰੀਮ ਆਉਂਦੇ ਨੇ ਕਿ ਇਹਨਾਂ ਨੂੰ ਮੁਰਦਿਆਂ ਤੋਂ ਲਾਲਚ ਵੀ ਕੋਈ ਨਹੀਂ, ਅਤੇ ਮੇਰੇ ਬੰਦਿਆਂ ਵਾਸਤੇ ਬੰਦੇ ਹੋ ਕੇ ਦੁਆ ਕਰ ਰਹੇ, ਅਤੇ ਮੈਂ ਤਾਂ ਬੰਦਿਆਂ ਦਾ ਮਾਲਕ ਹਾਂ ਜਿਹਨੇ ਪੈਦਾ ਕੀਤਾ ਹੈ, ਖਾਲਕ ਹਾਂ। ਤੋ ਅੱਲਾ ਆਉਂਦਾ ਫਿਰ ਮੈਂ ਉਸ ਦੁਆ ਨੂੰ ਨਾ ਵੀ ਕਬੂਲ ਕਰਨਾ ਹੋਵੇ ਤਾਂ ਕਰ ਲੈਂਦਾ ਕਿ ਮੇਰੇ ਬੰਦੇ ਨੇ ਕੰਡ ਪਿੱਛੇ ਦੁਆ ਕੀਤੀ ਹੈ ਔਰ ਬਿਨਾਂ ਲਾਲਚ ਤੋਂ ਕੀਤੀ ਹੈ। ਤੋ ਦੁਬਾਰਾ ਮੈਂ ਕਹਾਂਗਾ, ਤੁਸੀਂ ਸਾਰੇ ਇੰਨੀ ਆਮੀਨ ਉੱਚੀ ਕਹਿਣਾ ਕਿ ਨੀਲੀ ਛੱਤ ਵਾਲਾ ਵੇਖੇ ਕਿ ਮੇਰੇ ਬੰਦਿਆਂ ਨੇ ਮੁਰਦਿਆਂ ਵਾਸਤੇ ਦੁਆ ਕੀਤੀ ਹੈ। ਐ ਅੱਲਾ, ਜਿਨ੍ਹਾਂ ਦਿਨਾਂ 'ਚ ਇਸ ਮਸਜਿਦ ਨੂੰ ਛੱਤਾਂ ਤੱਕ ਪਹੁੰਚਾਇਆ ਹੈ, ਉਹਨਾਂ ਦੇ ਜਿੰਨੇ ਅਜ਼ੀਜ਼ ਫੌਤ ਹੋ ਗਏ, ਕਬਰਾਂ ਦੇ ਨਿਸ਼ਾਨ ਮਿਟ ਗਏ, ਇਹ ਕਬਰ ਪੁੱਟ ਪਿੰਡ ਦੇ ਅੰਦਰ ਧੋਈਦਾ ਬਾਅਦ 'ਚ ਜਿਨ੍ਹਾਂ ਨੇ ਮੌਲਾ ਕਰੀਮ ਔਲਾਦ ਨਹੀਂ ਛੱਡੀ, ਬੇ ਔਲਾਦ ਦੁਨੀਆ ਤੋਂ ਚਲੇ ਗਏ, ਕਬਰਾਂ ਦੇ ਨਿਸ਼ਾਨ ਮਿਟ ਗਏ, ਅੱਲਾ ਉਹਨਾਂ ਸਾਰਿਆਂ ਦੀਆਂ ਕਬਰਾਂ ਨੂੰ ਜੰਨਤ ਦਾ ਬਾਗ ਬਣਾ ਦਿਆ। ਹੱਥ ਖੜ੍ਹੇ ਕਰਕੇ ਕਹੋ ਆਮੀਨ। ਅੱਛਾ, ਹੁਣ ਜਿਹੜਾ ਨਹੀਂ ਨਾ ਮੁਰਦਿਆਂ ਲਈ ਬੋਲੂ, ਮੈਂ ਉਹਨੂੰ ਦੁਆ ਦੇਣਾ ਹੈ। ਅੱਲਾ, ਜਿਹੜੇ ਮੁਰਦਿਆਂ ਲਈ ਨਹੀਂ ਬੋਲਦੇ, ਸਾਰੀ ਜ਼ਿੰਦਗੀ ਆਪਣੀ ਬੀਵੀ ਅੱਗੇ ਵੀ ਨਾ ਬੋਲਣ। ਇਹ ਦੁਆ ਸੋਹਣੀ ਹੈ ਨਾ, ਬੀਵੀ ਅੱਗੇ ਨਾ ਬੋਲੋਗੇ ਤਾਂ ਲੜਾਈ ਨਹੀਂ ਹੋਵੇਗੀ। ਉਹੀ ਕਈ ਬੰਦੇ ਕਹਿੰਦੇ ਨੇ ਵੀ ਇਹ ਦੁਆ ਨਹੀਂ ਸਹੀ, ਮੈਂ ਤਾਂ ਬੋਲਣਾ। ਹੁਣ ਮੈਂ ਦੁਬਾਰਾ ਤੁਹਾਡੇ ਮਰਿਆਂ ਲਈ ਇੱਕ ਦੁਆ ਕਰਨੀ, ਨਮਕ ਹਰਾਮ ਹੋਣਗੇ ਅਤੇ ਚੁੱਪ ਰਹਿਣਗੇ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ 'ਤੇ ਤੁਸੀਂ ਬੈਠੇ ਜੇ, ਉਹਨਾਂ ਦੇ ਮਕਾਨਾਂ 'ਚ ਬੈਠੇ ਜੇ, ਜੇ ਉਹ ਨਾ ਬਣਾਉਂਦੇ ਤੁਸੀਂ ਵੀ ਉੱਥੇ ਕੁੱਲੀਆਂ 'ਚ ਬਹਿਣਾ ਕਿਰਾਇਆਂ 'ਤੇ। ਹੁਣ ਮੈਂ ਦੁਬਾਰਾ ਤੁਹਾਡੇ ਵੱਡਿਆਂ ਲਈ ਦੁਆ ਕਰਾਉਣੀ ਹੈ। ਮੈਂ ਤਾਂ ਉਹਨਾਂ ਕੋਲੋਂ ਅੱਲਾ ਮਾਫ਼ ਕਰੇ ਕੋਈ ਚਾਹ ਦੀ ਪਿਆਲੀ ਵੀ ਨਹੀਂ ਪੀਤੀ, ਤਾਂ ਇੰਨੀਆਂ ਦੁਆਵਾਂ ਦੇਣੀਆਂ, ਅਤੇ ਤੁਸੀਂ ਪੂਰੇ ਸੱਪ ਬਣ ਕੇ ਕਿੱਲਿਆਂ 'ਤੇ ਬੈਠੇ ਜੇ। ਹੁਣ ਦੁਬਾਰਾ ਜ਼ਰਾ ਮੈਂ ਤੁਹਾਨੂੰ ਖਿੱਚਣਾ ਜੇ ਆਮੀ ਨੂੰ ਹੌਲੀ ਕਹੀ। ਅੱਲਾ, ਇਸ ਮਸਜਿਦ ਦੀ ਬਰਕਤ ਨਾਲ ਇਸ ਪੂਰੀ ਬਸਤੀ ਦੇ ਜਿੰਨੇ ਲੋਕ ਤੇਰੇ ਕੋਲ ਆ ਗਏ, ਉਹਨਾਂ ਦੀਆਂ ਕਬਰਾਂ ਜੰਨਤ ਦਾ ਬਾਗ ਬਣਾ। ਮਾਸ਼ਾ, ਵੇਖੋ ਨਾ, ਤੁਸੀਂ ਆਮੀਨ ਕਹਿਤਾ ਹੈ, ਮੇਰਾ ਦਿਲ ਖੁਸ਼ ਹੋਇਆ ਹੈ। ਜਿਹੜੇ ਮੁਰਦਿਆਂ ਲਈ ਕਿਹਾ ਜੀ, ਉਹ ਰਹਿਮਾਨ ਕਿੰਨਾ ਖੁਸ਼ ਹੋਇਆਗਾ ਕਿ ਇਹ ਬੰਦਿਆਂ ਕੋਲ ਇਹਨਾਂ ਨੂੰ ਲਾਲਚ ਵੀ ਨਹੀਂ ਅਤੇ ਇਹ ਮਰਿਆਂ ਵਾਸਤੇ ਦੁਆ ਕਰਨ ਦਾ। ਜਦੋਂ ਬੰਦਾ ਮਰ ਜਾਂਦਾ ਨਾ, ਉਹ ਸਾਡੀ ਦੁਆ ਦਾ ਮੁਤਾਜ ਹੁੰਦਾ ਹੈ। ਉੱਚੀ ਬੋਲੋ, ਸਾਡੀ ਦੁਆ ਦਾ। ਉਹ ਕਿਸੇ ਨੂੰ ਕੁਛ ਨਹੀਂ ਦੇ ਸਕਦਾ, ਅਸੀਂ ਉਹਨਾਂ ਵਾਸਤੇ ਦੁਆ ਕਰ ਸਕਦੇ ਹਾਂ। ਔਰ ਉਹਨਾਂ ਦੀ ਵੀ ਗੱਲ ਅੱਲਾ ਬਣਾਤੀ,
ਮੈਨੂੰ ਯਾਦ ਆ ਗਿਆ, ਸਾਰਿਆਂ ਦੀ ਗੱਲ ਬਣਾਉਂਦਾ ਅੱਲਾ ਏ, ਵਿਗੜੇ ਸਾਰੇ ਕੰਮ ਬਣਾਉਂਦਾ। ਨਫਜ਼ੀ ਅੱਲਾ ਤੁਸਾਂ ਕਹਿਣਾ, ਚਲੋ ਮੈਂ ਇੱਕ ਰਾਇਤ ਦਿੰਦਾ, ਜਿਹਦਾ ਅੱਲਾ ਨਾਲ ਕੋਈ ਰਿਸ਼ਤਾ ਹੈਗਾ ਉਹ ਬੋਲੇ, ਬਾਕੀ ਸਾਡੇ ਪ੍ਰਾਹੁਣੇ ਨੇ, ਆਪਾਂ ਤੰਗੀ ਤਾਂ ਨਹੀਂ ਨਾ ਦੇਣੀ। ਮੁੰਡੇ ਵਿਚਾਰੇ ਬੋਲ ਹੀ ਨਹੀਂ ਸਕਦੇ, ਤਿੰਨ ਤਿੰਨ ਘੰਟੇ ਮੋਬਾਈਲ 'ਤੇ ਬੋਲਦੇ ਨੇ। ਹਾਂਜੀ, ਹੁਣ ਇੰਨਾ ਮਜਮਾ ਮੁੰਡਿਆਂ ਨੂੰ ਬੁਲਾਉਣਾ ਵੀ ਤਾਂ ਔਖਾ ਕੰਮ ਹੈ ਨਾ। ਹੁਣ ਮੈਂ ਬੁਲਾਉਣਾ ਹੈ, ਲਫ਼ਜ਼ ਅੱਲਾ ਤੁਸਾਂ ਕਹਿਣਾ ਮੈਂ ਅੱਜ ਤੋਂ ਆਇਆ, ਮੈਨੂੰ ਪਤਾ ਲੱਗੇ ਕਿ ਆ ਬੰਦੇ ਵੀ ਅੱਲਾ ਨਾਲ ਪਿਆਰ ਕਰਦੇ। ਸਾਰਿਆਂ ਦੀ ਗੱਲ ਬਣਾਉਂਦਾ, ਚੱਲ ਲਫ਼ਜ਼ ਅੱਲਾ ਕਹਿਣ ਲੱਗਿਆ, ਤੁਹਾਨੂੰ ਕੋਈ ਤਕਲੀਫ ਹੋਵੇ, ਤੁਹਾਨੂੰ ਕੋਈ ਸੱਪ ਲੜੇ, ਜਾਂ ਤੁਹਾਨੂੰ ਕੋਈ ਮੋਹਰਾ ਲੜੇ, ਜਾਂ ਸੈਂਖੀਆ ਲੜੇ, ਜਾਂ ਲਫ਼ਜ਼ ਅੱਲਾ ਕਹਿਣ ਲੱਗਿਆ ਤੁਹਾਨੂੰ ਕੋਈ ਪੀੜ ਹੋਵੇ, ਜਾਂ ਥੱਲਿਓ ਕੋਈ ਸੂਈ ਵੱਜੇ, ਜਾਂ ਮੁੰਡਾ ਤੁਹਾਡੀ ਕੋਈ ਵੱਖੀ ਚੁੰਗਲ ਮਾਰੇ, ਉਹਦਾ ਜ਼ਿੰਮੇਦਾਰ ਮੈਂ। ਅਤੇ ਜੇ ਲਫ਼ਜ਼ ਅੱਲਾ ਕਿਹਾ ਤੁਹਾਨੂੰ ਕੁਛ ਲੱਭੇ, ਤੁਹਾਡਾ ਅੱਲਾ ਨਾਲ ਤਲਕ ਜੁੜ ਜਾਏ, ਬੋਲੋ ਸੌਦਾ ਮਹਿੰਗਾ ਕਿ ਸਸਤਾ ਹੈ? ਸਸਤਾ ਹੈ। ਅੱਛਾ, ਥੋੜ੍ਹਾ ਜਿਹਾ ਮੈਨੂੰ ਜ਼ਰਾ, ਆਪ ਤੁਹਾਡੇ ਪਿੰਡ ਦਾ ਗਵੇੜ ਨਹੀਂ ਹੈਗਾ, ਮੈਂ ਪਹਿਲੀ ਦਫ਼ਾ ਹੀ ਆਇਆ ਤੁਹਾਡੇ ਪਿੰਡ, ਹੱਥ ਖੜੇ ਚੁੱਕ ਕੇ ਮੈਨੂੰ ਦੱਸੋ ਹਾਂ ਵੀ ਅੱਲਾ ਨੂੰ ਮੰਨਦੇ ਵੀ ਹੈਗੇ ਜੇ ਕਿ ਨਹੀਂ ਹੈ? ਚੁੱਕੋ ਜ਼ਰਾ ਹੱਥ, ਮੈਨੂੰ ਪਤਾ ਲੱਗੇ। ਵਾਹ ਬਈ ਵਾਹ, ਇਹ ਤਾਂ ਸਾਰੇ ਹੀ ਅੱਲਾ ਵਾਲੇ ਬੈਠੇ ਨੇ, ਅਤੇ ਤੁਹਾਡੀ ਆਵਾਜ਼ ਤਾਂ ਮੈਨੂੰ ਆਪੋਜ਼ਿਸ਼ਨ ਵਾਲੀ ਲੱਗਦੀ ਹੈ। ਆਵਾਜ਼ ਤਾਂ ਚਾਹੀਦਾ ਸੀ ਜਦੋਂ ਲਫ਼ਜ਼ ਅੱਲਾ ਆਇਆ ਹੈ, ਅਤੇ ਸੀਨੇ ਠੰਡ ਪੈਂਦੀ, ਮੂੰਹ ਵਿੱਚ ਖੰਡ ਪੈਂਦੀ ਹੈ। ਹਾਂ, ਦੁਬਾਰਾ ਪੜ੍ਹਨਾ, ਪੁੱਤਰ ਤੂੰ ਮੋਬਾਈਲ ਨਹੀਂ ਚਲਾਉਣਾ, ਇਹਦੇ ਧਿਆਨ ਕਰ, ਮਾਰਾਂਗਾ ਮੈਂ, ਅਤੇ ਨਾਇਆ ਵੀ ਕਰ ਵੇ, ਮੈਲ ਜੰਮੀ ਹੈ, ਨਾਇਆ ਕਰ। ਆ ਜਿੰਨਾ ਮਜਮਾ ਹੈ ਨਾ, ਦੁਬਾਰਾ ਹੱਥ ਖੜੇ ਕਰਕੇ ਮੈਂ ਦੁਬਾਰਾ ਕਹਿਣਾ ਹੈ। ਅੱਛਾ ਵੀ ਮੇਰੇ ਤੋਂ ਪਹਿਲੇ ਵੀ ਮੌਲਵੀ ਤੁਹਾਡੇ ਪਿੰਡ ਆਏ, ਆ ਮੁਰਦੇ ਵਾਲੀ ਬਹਿੰਦਿਆਂ ਕਿਸੇ ਨੇ ਇੰਨੀ ਚੇਚਾ ਦੁਆ ਕਰਾਈ ਹੈ ਕਦੀ? ਅਤੇ ਜੇ ਮੈਂ ਕਰਾਈ ਹੈ ਨਾ, ਇਹ ਮੋਬਾਈਲ ਨਹੀਂ ਚਲਾਉਣਾ, ਸਾਊਂਡ ਵੱਲ ਛੋੜੇ, ਸਿਰਫ ਸਾਊਂਡ ਚਲਾ ਮੇਰਾ ਚੰਨ, ਫਿਰ ਖਰਾਬ ਹੋ ਜਾਏਗੀ ਲੈਣ, ਤੇਰਾ ਧਿਆਨ ਸਾਊਂਡ 'ਤੇ ਹੋਵੇ। ਲਓ ਜੀ, ਮੈਂ ਮੁਰਦਿਆਂ ਲਈ ਅਗਰ ਦੁਆ ਕਰਾ ਰਿਹਾ, ਉਹ 'ਚ ਇੱਕ ਰਾਜ਼ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੀ ਇਹ ਮਸਜਿਦ ਬਣ ਰਹੀ ਹੈ ਉਹਨਾਂ ਲੋਕਾਂ ਦੀ, ਜਿਹੜੇ ਮੁਰਦਿਆਂ ਨੂੰ ਪਿੱਛੋਂ ਦੁਆ ਪਹੁੰਚਾਉਣ ਦੇ ਕਾਇਲ ਨੇ। ਸਾਡੀ ਨਜ਼ਰ 'ਚ ਤਾਂ ਮੁਰਦਿਆਂ ਨੂੰ ਮਗਰੋਂ ਪਹੁੰਚਦਾ ਹੈ, ਬੋਲੋ ਉਹ ਪਹੁੰਚਦਾ ਕੁਛ ਕਿ ਨਹੀਂ ਪਹੁੰਚਦਾ? ਹੱਥ ਖੜੇ ਕਰੋ ਜਿਹੜੇ ਆਉਂਦੇ ਨੇ ਮੁਰਦਿਆਂ ਨੂੰ ਮਗਰੋਂ ਕੁਛ ਪਹੁੰਚਦਾ, ਉਹਨਾਂ ਵੱਲੋਂ ਸਾਨੂੰ ਕੁਝ ਨਹੀਂ ਪਹੁੰਚਦਾ, ਸਾਡੇ ਵੱਲੋਂ ਹੀ ਉਹਨਾਂ ਨੂੰ ਪਹੁੰਚਦਾ। ਉਹ ਬੋਲੋ, ਹੁਣ ਇੰਨਾ ਮਜਮਾ ਹੈ, ਲਫ਼ਜ਼ ਅੱਲਾ ਇੰਨੀ ਉੱਚੀ ਕਹਿਣਾ ਕਿ ਤੁਹਾਡਾ ਅੱਲਾ ਮਿਹਰਬਾਨ ਹੋ ਕੇ ਤੁਹਾਡੇ ਪਿੰਡ ਦੇ ਮੁਰਦੇ ਬਖਸ਼ ਦੇਵੇ, ਜਿਹੜੇ ਇੱਥੇ ਬੈਠੇ ਨੇ ਨਾ ਬੋਲੇ ਉਹ ਵੀ ਮੁਰਦੇ ਹੀ ਨਹੀਂ, ਅੱਲਾ ਉਹਨਾਂ ਨੂੰ ਇੱਥੇ ਹੀ ਬਖਸ਼ ਦੇਵੇ ਹੀ ਆ, ਆ ਵੀ ਸਾਹਮਣੇ ਵੀ ਤਾਂ ਮੁਰਦੇ ਹੀ ਹੁੰਦੇ ਨੇ। ਬੋਲੋ, ਮੁਰਦੇ ਬੋਲਦੇ ਨੇ? ਜਿਨ੍ਹਾਂ ਦਾ ਕੀਤਾ ਮੁਰਦੇ ਬੋਲਦੇ, ਹੱਥ ਖੜੇ ਕਰੋ ਹਜ਼ਰਾ, ਨਹੀਂ ਬੋਲਦੇ ਨਾ? ਉਹ ਬੋਲੋ, ਅਤੇ ਫਿਰ ਤੁਸੀਂ ਤਾਂ ਜ਼ਿੰਦਾ ਜੇ, ਜੇ ਨਾ ਬੋਲੇ ਮੈਂ ਤੁਹਾਨੂੰ ਵੀ ਮੁਰਦੇ ਕਹਿ ਕੇ ਜਾਣਾ, ਅਤੇ ਕਬਰ ਪੁੱਟ 'ਤੇ ਅੱਗੇ ਹੀ ਹੈਗੇ ਜੀ, ਤੁਹਾਡਾ ਪਿੰਡ ਹੀ ਮਾਸ਼ਾਅੱਲਾ ਨਾਂ ਹੀ ਬੜਾ ਸੋਹਣਾ। ਓਏ ਭੈੜਾ ਨਾਂ ਨਹੀਂ ਕਬਰ ਪੁੱਟ, ਆ ਕਬਰਾਂ ਪੁੱਟਦੇ ਹੀ ਨਹੀਂ ਲੋਕ, ਆ ਰੋਜ਼ ਕਬਰ ਪੁੱਟ ਕੇ ਤਾਂ ਮੁਰਦੇ ਨਹੀਂ ਨੱਪਦੇ, ਅਤੇ ਕਬਰ ਇਹ ਲਫ਼ਜ਼ ਭੈੜਾ ਕੋਈ ਨਹੀਂ, ਪਰ ਤੋਹੀਦਾਬਾਦ ਤੁਸੀਂ ਨਾਂ ਰੱਖਿਆ ਬੜਾ ਹੀ ਸੋਹਣਾ, ਅੱਲਾ ਦੀ ਤੋਹੀਦ ਨਾਲ ਮੈਂ ਗੱਲ ਇੱਥੋਂ ਤਦ ਸ਼ੁਰੂ ਕੀਤੀ ਕਿ ਤੁਸੀਂ ਨਾਂ ਬੜਾ ਸੋਹਣਾ ਰੱਖਿਆ। ਹੁਣ ਪੜ੍ਹਨਾ ਨਾਲ ਸਭ ਨੇ ਹੱਥ ਖੜੇ ਕਰਕੇ ਲਫ਼ਜ਼ ਅੱਲਾ ਇੰਨੀ ਉੱਚੀ ਗੂੰਜੇ ਕਿ ਅੱਲਾ ਤੁਹਾਨੂੰ ਹੱਜ 'ਤੇ ਬੁਲਾ ਲਵੇ। ਸਾਰਿਆਂ ਦੀ ਗੱਲ ਬਣਾਉਂਦਾ, ਹਾਂ ਮਾਸ਼ਾਅੱਲਾ ਮਾਸ਼ਾਅੱਲਾ, ਸ਼ੇਖ ਸਾਹਿਬ ਬੋਲੇ ਨੇ, ਵੇਖ ਲਓ ਬੰਦੇ ਮਾਸ਼ਾਅੱਲਾ। ਲੈ ਵੀ ਜਦੋਂ ਦਾ ਜਲਸਾ ਸ਼ੁਰੂ ਹੋਇਆ ਇੰਨੀ ਵਾਰ ਬੋਲੇ ਉੱਚੀ,
ਮਾਸ਼ਾਅੱਲਾ ਅੱਜ ਮੇਰਾ ਦਿਲ ਜਿੱਤ ਲਿਆ ਅੱਲਾ ਸੋਹਣਿਆ, ਜਿੰਨਾ ਤੇਰਾ ਨਾਂ ਇੰਨੀ ਮੁਹੱਬਤ ਨਾਲ ਲਿਆ ਨਾ ਮੇਰੇ ਕਹਿਣ 'ਤੇ, ਮੈਨੂੰ ਸਵਾਬ ਉਹਨਾਂ ਦੇ ਦੇਣਾ ਤੂੰ ਯਾ ਅੱਲਾ। ਹੁਣ ਜਿਹੜਾ ਦਿਲੋਂ ਕਵੇ ਨਾ, ਦਿਲੋਂ ਮੈਂ ਨਾਂ ਵੀ ਕਵਾਂ ਉਹਦਾ ਤਨ ਬੋਲੇ ਇੰਝ ਜਿਵੇਂ ਬਿਲਾਲ ਕੋਲਿਆਂ 'ਤੇ ਬੋਲਿਆ, ਖਬੈਬ ਸੂਲੀ 'ਤੇ ਬੋਲਿਆ, ਹੁਸੈਨ ਕਰਬਲਾ 'ਚ ਬੋਲਿਆ। ਹਾਂਜੀ, ਹੁਣ ਦੁਬਾਰਾ ਜਦੋਂ ਮੈਂ ਇਸ਼ਾਰਾ ਕਰਾਂ ਤੇ ਠੰਡ ਪੈ ਜੇ। ਸਾਰਿਆਂ ਦੀ ਗੱਲ ਬਣਾਉਂਦਾ ਵਿਗੜੇ ਸਾਰੇ ਕੰਮ ਬਣਾਉਂਦਾ ਅੱਲਾ। ਚਲੋ ਯਾਰ, ਮੈਂ ਥੋੜ੍ਹਾ ਜਿਹਾ ਮੁਕਾਬਲਾ ਕਰਾਉਂਦਾ। ਮੈਂ ਉੱਥੇ ਮਿਨਾ ਝਾਜੀਆਂ ਨੂੰ ਮੁਕਾਬਲਾ ਕਰਾਇਆ ਵੀ ਪੜ੍ਹੋ ਤਲਬੀਆ। ਯਾਰ, ਇਹ ਚਿੱਟੀ ਲਾਈਟ ਬੰਦ ਨਹੀਂ ਹੁੰਦੀ ਅੱਖਾਂ ਨੂੰ ਪੈਂਦੀ ਹੈ ਪਿੱਛੇ ਇਹ ਕੁਰਸੀ 'ਤੇ, ਜਾਂ ਇੱਥੇ ਕੱਪੜਾ ਰੱਖ ਦੇ। ਚੱਲ ਠੀਕ ਹੈ, ਸਿਆਪਾ ਹੀ ਨਿਬੜਿਆ। ਆਹ ਕਿੰਨਾ ਮਜਮਾ ਹੈ, ਇਹ ਪਾਸਾ ਜਿਹੜਾ ਨਾ ਇੱਧਰ, ਇਹ ਆ ਮੇਰਾ ਇੱਧਰ ਵਾਲਾ ਪਾਸਾ ਹੈਗਾ ਵਾ ਫੌਜੀ ਸਾਹਿਬ ਦਾ। ਲਓ ਹੁਣ ਮੇਰੀ ਇੱਜ਼ਤ ਰੱਖਣੀ ਜਿਵੇਂ ਮੈਂ ਤੁਹਾਨੂੰ ਮਲਿਆ। ਮਾਂ ਸ਼ਕਰੇ ਜੈ ਚੰਨ, ਹਾਂ ਸੋਹਣਾ ਮੇਰਾ ਚੰਨ। ਲੈ ਤੁਸੀਂ ਸਾਰਿਆਂ ਹੁਣ ਉੱਚੀ ਪੜ੍ਹਨਾ ਹੈ, ਇਹਨਾਂ ਨਾਲ ਆਪਣਾ ਮੁਕਾਬਲਾ ਹੈ। ਅੱਗੇ ਤੁਹਾਡਾ ਮੁਕਾਬਲਾ ਹੁੰਦਾ ਗਾਲਾਂ 'ਚ, ਅੱਗੇ ਤੁਹਾਡਾ ਮੁਕਾਬਲਾ ਹੁੰਦਾ ਚੁਗਲੀਆਂ 'ਚ, ਅੱਗੇ ਤੁਹਾਡਾ ਮੁਕਾਬਲਾ ਹੁੰਦਾ ਬੰਦੇ ਮਰਵਾਉਣ 'ਚ, ਅੱਗੇ ਤੁਹਾਡਾ ਮੁਕਾਬਲਾ ਹੁੰਦਾ ਕੁੱਕਰ ਲੜਾਉਣ 'ਚ, ਅੱਗੇ ਤੁਹਾਡਾ ਮੁਕਾਬਲਾ ਹੁੰਦਾ ਰਿੱਛ ਲੜਾਉਣ 'ਚ, ਅੱਗੇ ਮੁਕਾਬਲਾ ਹੁੰਦਾ ਜਨਾਬ ਬੰਦੇ ਮਰਵਾਉਣ 'ਚ, ਅੱਜ ਤੁਹਾਡਾ ਮੁਕਾਬਲਾ ਅੱਲਾ ਦਾ ਨਾਂ ਬੁਲੰਦ ਕਰਨ 'ਚ। ਇਸ ਮੁਕਾਬਲੇ 'ਚ ਜਿਹੜਾ ਬੰਦਾ ਪਿੱਛੇ ਰਵੇ ਉਹ ਵੱਧ ਨਸੀਬ ਹੈ। ਲੈ ਪੁੱਤਰੋ, ਮੈਂ ਤੁਹਾਨੂੰ ਮੱਲਿਆ ਹੈ, ਤੁਸੀਂ ਜ਼ਰਾ ਮੇਰੀ ਪਾਲਟੀ ਜ਼ਰਾ ਦੱਬ ਕੇ ਜ਼ੋਰ ਲਾਉਣਾ ਹੈ। ਇਹਨਾਂ ਨੂੰ ਆਪਾਂ ਆਖਣਾ ਹੱਟ ਕੇ ਆਓ। ਸਾਰਿਆਂ ਦੀ ਗੱਲ ਬਣਾਉਂਦਾ ਐ ਇੱਧਰ ਵਾਜ ਬਹੁਤੀ ਏ, ਅੱਜ ਮੁਕਾਬਲਾ ਲੈ ਐ ਤੇ ਪੇੜੇ ਦੁਨੀਆ ਲਈ ਮੁਕਾਬਲਾ ਕਰਦੇ ਜੀ ਅੱਲਾ ਵਾਸਤੇ। ਇੱਥੇ ਤੁਹਾਡੀ ਆਵਾਜ਼ ਚੁੱਕੇ ਹਾਂ, ਇੰਨੇ ਰੱਬ ਨੇ ਤੁਹਾਨੂੰ ਜ਼ੁਬਾਨ ਦਿੱਤੀ, ਅਸਮਾਨ ਵਾਲਾ ਰੱਬ ਤੁਹਾਨੂੰ ਜ਼ੁਬਾਨ ਦਿੱਤੀ, ਅਤੇ ਉਹਦੇ ਵਾਸਤੇ ਨਹੀਂ ਬਹੁਤ ਜ਼ੋਰ ਲਾਉਣਾ। ਹਾਂ ਪੜ੍ਹੋ, ਮੈਂ ਤੁਹਾਨੂੰ ਪੜ੍ਹਾਉਣਾ ਹੈ। ਵਿਹਾੜੀ ਵੱਲ ਮੈਂ ਤਕਰੀਬ ਪਿਆ ਕਰਾਂ ਅਤੇ ਮੈਂ ਉੱਥੇ ਘੜੀ ਘੜੀ ਬਾਬੇ ਨੂੰ ਕਹਾਂ ਬਾਬਾ ਪੜ੍ਹ, ਬਾਬਾ ਪੜ੍ਹ, ਅਤੇ ਬਾਬਾ ਉੱਠ ਕੇ ਆਉਂਦਾ ਜੇ ਅਸੀਂ ਪੜ੍ਹਨਾ ਤੇਰਾ ਸਿਆਪਾ ਕਦ ਲਈ ਕੀਤਾ। ਮੈਂ ਕਿਹਾ ਬਾਬਾ ਤੂੰ ਨਾ ਪੜ੍ਹ, ਮੈਂ ਇਸ ਵਾਸਤੇ ਬਾਬਿਆਂ ਨੂੰ ਕਹਿੰਦਾ ਹੀ ਨਹੀਂ। ਆਹ ਮੁੰਡਿਆਂ ਨੂੰ ਕਿਹਾ ਵੀ ਮੇਰੀ ਮੰਨ ਲੈਣਗੇ। ਲੈ ਹੁਣ ਬਾਬੇ ਵੀ ਬੋਲਣ ਦੂਜੇ ਤੁਜੇ ਵੀ ਲਫ਼ਜ਼ੇ ਅੱਲਾ ਵਾਸਤੇ। ਸਾਰਿਆਂ ਦੀ ਗੱਲ ਬਣਾਉਂਦਾ ਵਿਗੜੇ ਸਾਰੇ ਕੰਮ ਬਣਾਉਂਦਾ, ਏ ਬਖਤਾਂ ਦੇ ਮਾਰਿਓ ਰੱਬ ਨੂੰ ਯਾਦ ਕਰੋ, ਮਾਰਿਓ ਰੱਬ ਨੂੰ ਯਾਦ ਕਰੋ, ਸੁੱਤੇ ਸਵਾਰੇ ਲੇਖ ਜਗਾਉਂਦਾ ਅੱਲਾ। ਉੱਚੀ ਕਹਿਣਾ ਉੱਚੀ ਹੈ ਮੌਲੀ ਸਾਹਿਬ, ਲਾਗੋ ਆਵਾਜ਼ ਘੱਟ ਗਈ ਹੈ। ਜ਼ਹੀਰੁਲ ਸਲਾਮ ਉੱਚੀ ਪੜ੍ਹੋ, ਸਾਰੇ ਪੜ੍ਹ। ਫੌਜੀ ਸਾਹਿਬ ਕਿੱਥੇ ਨੇ? ਫੌਜੀ ਸਾਹਿਬ ਇੱਥੇ ਆਓ ਮੇਰੇ ਕੋਲ, ਇੱਥੇ ਆ ਜਾਓ, ਇਸ ਪਾਸੇ ਇੱਥੇ ਮੇਰੇ ਕੋਲ ਆਓ ਨਾ, ਇੱਥੇ ਬਵੋ, ਇੱਥੇ ਸਾਹਮਣੇ ਮਾਸ਼ਾਅੱਲਾ ਇੱਥੇ ਬਹੁਤ। ਤੁਸੀਂ ਤਾਂ ਬੰਦੇ ਹੀ ਬੜੇ ਗੁੱਡ ਜੇ, ਮਸਜਿਦ ਦਿਨਾਂ 'ਚ ਬਣਾਤੀ। ਮੈਨੂੰ ਲੱਗਦਾ ਫੌਜੀ ਦੇ ਨਾਲ ਕੋਈ ਜਿੰਨ ਜੁਨੇ ਹੈ ਨੇ, ਸਾਡਾ ਦਿਨਾਂ 'ਚ ਐਡਾ ਮਹੱਲ ਖੜਾ ਕਰ ਲਿਆ। ਇਹ ਅੱਲਾ ਪਾਕ ਨੇ ਕੋਈ ਗੈਬੀ ਮਦਦ ਕੀਤੀ ਇਹਦੀ। ਲੈ ਵੀ ਸਾਰਿਆਂ ਪੜ੍ਹਨਾ, ਤੁਹਾਡੀ ਆਵਾਜ਼ ਨਾ ਨਿਕਲੇ ਕਿਉਂਕਿ ਤੁਸੀਂ ਅੱਲਾ ਨਾਲ ਮੁਹੱਬਤ ਕਰਦੇ ਹੋ। ਤੁਸੀਂ ਜ਼ਰਾ ਚੁੱਕਣੀ ਹੈ, ਤੁਹਾਡੀ ਬਹੁਤੀ ਮੁਹੱਬਤ ਹੈ। ਜ਼ਰਾ ਹੁਣ ਮੁਹੱਬਤ ਦਾ ਸਬੂਤ ਇੱਧਰੋਂ ਵੀ ਆਵੇ ਸਾਰਿਆਂ ਵੱਲੋਂ। ਆਓ, ਐਂਡ ਤੱਕ ਬੰਦੇ ਖੜ੍ਹੇ ਨੇ, ਮੋਟਰਸਾਈਕਲ ਦੇ ਲਾਗੇ ਗੱਲਾਂ ਹੀ ਕਰੀ ਜਾਂਦੇ ਨੇ। ਚਿੱਟੇ ਸੂਟ ਵਾਲਾ ਮੇਰਾ ਚੰਨ ਬਲੈਕ ਸੂਟ ਨਾਲ ਗੱਲਾਂ ਕਰੀ ਜਾਂਦਾ। ਮਾਂ ਸ਼ਕਰੇ ਜਾਏ, ਕਰ ਲਓ ਗੱਲਾਂ ਮਾਸ਼ਾ। ਲੈ ਵੀ ਹੁਣ ਦੁਬਾਰਾ ਪੜ੍ਹਨਾ ਪੁੱਤਰੋ ਸਾਰੇ। ਐ ਬਾਤਾਂ ਦੇ ਮਾਰਿਓ ਰੱਬ ਨੂੰ ਯਾਦ ਕਰੋ, ਸੁੱਤੇ ਸਾਰੇ ਲੇਖ ਜਗਾਉਂਦਾ ਅੱਲਾ ਹੈ।
ਗੱਲ ਬਣਾਉਂਦਾ ਪੱਥਰਾਂ ਦੇ ਵਿੱਚ ਕੀੜੇ ਪਲਦੇ ਵੇਖੇ ਨੇ ਪੱਥਰਾਂ ਦੇ ਵਿੱਚ ਕੀੜੇ ਪਲਦੇ ਵੇਖੇ ਨੇ ਘਰ ਘਰ ਵਿੱਚ ਰਿਜ਼ਕ ਪਹੁੰਚਾਉਂਦਾ ਅੱਲਾ ਏ ਬੋਲੋ ਘਰ ਘਰ ਵਿੱਚ ਰਿਜ਼ਕ ਪਹੁੰਚਾਉਂਦਾ ਜਿਹੜਾ ਬੰਦਾ ਕਹਿੰਦਾ ਨਾ ਮੇਰਾ ਕਿਸੇ ਨੇ ਰਿਜ਼ਕ ਬੰਨ ਦਿੱਤਾ ਹੈ ਉਹ ਬੰਦਾ ਦੁਬਾਰਾ ਕਲਮਾ ਪੜ੍ਹ ਕੇ ਮੁਸਲਮਾਨ ਹੋਵੇ ਉਹਦਾ ਈਮਾਨ ਖਤਮ ਹੋ ਚੁੱਕਿਆ ਕਿਉਂਕਿ ਰਿਜ਼ਕ ਦਿੰਦਾ ਅੱਲਾ ਔਰ ਜ਼ਮੀਨ 'ਤੇ ਕੋਈ ਬੰਦ ਕਰ ਸਕਦਾ ਜਦੋਂ ਬੰਦਾ ਇਹ ਜੁਮਲਾ ਕਹਿੰਦਾ ਨਾ ਕਿ ਮੇਰਾ ਕਿਸੇ ਨੇ ਕੰਮ ਬੰਨ ਦਿੱਤਾ ਹੈ ਰਿਜ਼ਕ ਬੰਨ ਦਿੱਤਾ ਹੈ ਜਿਹੜੀ ਫਸਲ ਬੀਜਦਾ ਹੁੰਦੀ ਨਹੀਂ ਉਹ ਸਮਝੋ ਕਿ ਉਹਨੇ ਕੁਫਰ ਕੀਤਾ ਹੈ ਜ਼ਮੀਨ 'ਤੇ ਕੋਈ ਬੰਦਾ ਬੰਨੇ ਕੰਮ ਰਿਜ਼ਕ ਬੰਦ ਕਰੇ ਦੇਣ ਵਾਲਾ ਡਾਢਾ ਹੋਇਆ ਕਿ ਬਣਨ ਵਾਲਾ ਡਾਢਾ ਹੋਇਆ ਬਣਨ ਵਾਲਾ ਡਾਢਾ ਹੋਇਆ ਕਿ ਜਿਹਨੇ ਦਿੱਤਾ ਉਹਨੇ ਤਾਂ ਦੇ ਦਿੱਤਾ ਹੈ ਹੁਣ ਜਿਹਨੇ ਬੰਨ ਦਿੱਤਾ ਹੈ ਵੀ ਦੁਬਾਰਾ ਨਹੀਂ ਇਹਨੂੰ ਮਿਲਣਾ ਵੱਧ ਲਿਹਾਜ਼ਾ ਉੱਤੇ ਈਮਾਨ ਹੀ ਤਬਾਹ ਹੋ ਗਿਆ ਹੱਥ ਖੜੇ ਕਰਕੇ ਅੱਜ ਵਾਅਦਾ ਕਰੋ ਅੱਜ ਤੋਂ ਬਾਅਦ ਇਹ ਜੁਮਲਾ ਕਹਿਣਾ ਹੈ ਸਾਰਿਆਂ ਨੂੰ ਘਰ ਘਰ ਰਿਜ਼ਕ ਕੌਣ ਪਹੁੰਚਾਉਂਦਾ ਹੈ ਔਰ ਜਿਹਨੂੰ ਅੱਲਾ ਰਿਜ਼ਕ ਦੇਵੇ ਕੋਈ ਬੰਦਾ ਡੱਕ ਸਕਦਾ ਕੋਈ ਬਣ ਸਕਦਾ ਐਵੇਂ ਤਵੀਤਾਂ ਲੱਗ ਜਾਗਦਾ ਜੀ ਮੇਰਾ ਕੰਮ ਨਹੀਂ ਚੱਲਦਾ ਜੀ ਮੇਰੀ ਦੁਕਾਨ ਨਹੀਂ ਚੱਲਦੀ ਜੀ ਉਹ ਮੇਰਾ ਕੰਮ ਹੀ ਕਿਸੇ ਨੇ ਬੰਦ ਕਰ ਦਿੱਤਾ ਉਹ ਵੀ ਅੱਗੋਂ ਸਮਝ ਜਾਂਦਾ ਵੀ ਇਹਨੂੰ ਠੱਗਾਂਗਾ ਉਹ ਆਂਦਾ 10,000 ਮੈਨੂੰ ਫੜਾ ਤੇਰਾ ਚੱਲੇ ਨਾ ਚੱਲੇ ਮੇਰਾ ਚੱਲ ਗਿਆ ਉਹ ਬੋਲੋ ਇੰਜ ਚੱਲਣ ਦੇ ਆ ਨਾ ਅਤੇ ਤੁਹਾਡੀ ਆ ਸੜਕ 'ਤੇ ਕੋਈ ਤਵੀਤ ਵਾਲਾ ਨਹੀਂ ਰਹਿੰਦਾ ਉਹਨੂੰ ਕੋਈ ਤਵੀਤ ਪਾ ਸੜਕ ਹੀ ਬਣ ਜਾਏ ਜਿਵੇਂ ਕੁੱਤਿਆਂ ਰਜਾਈ ਪਾੜੀ ਹੁੰਦੀ ਹੈ ਆ ਬੂੰਗੇ ਤੋਂ ਲੈ ਕੇ ਹਵੇਲੀ ਤੱਕ ਸੜਕ ਵੇਖ ਲਓ ਕੀ ਹਾਲ ਅਤੇ ਤਵੀਤ ਵਾਲੇ ਨੂੰ ਚਾਹੀਦਾ ਨਾ ਕੋਈ ਤਵੀਤ ਸੜਕ ਨੂੰ ਵੀ ਪਾਏ ਅਤੇ ਸਵੇਰੇ ਬੁਲਡੋਜ਼ਰ ਫਿਰਨ ਲੱਗ ਪੈਣ ਅਤੇ ਸਵੇਰੇ ਸੜਕ ਬਣ ਜਾਏ ਓਏ ਬੋਲੋ ਸਾਰਿਆਂ 'ਤੇ ਨਜ਼ਰੇ ਕਰਮ ਕਿਹਦੀ ਹੱਥ ਖੜੇ ਕਰਕੇ ਆਈ ਦੱਸੋ ਜ਼ਰਾ ਅੱਛਾ ਪਹਿਲਾ ਪਿੰਡ ਵੇਖਿਆ ਜਿਹਨੂੰ ਕਹਿਣਾ ਪੈਂਦਾ ਵੀ ਲਫਜ਼ੇ ਅੱਲਾ ਤੂੰ ਉੱਚੀ ਬੋਲੋ ਹੁਣੇ ਮੈਂ ਕਹਾਂ ਨਾ ਸੜਕ ਬਲਾਕ ਕਰਨੀ ਸਾਰੇ ਪਿੰਡ ਨੇ ਥਾਪੇ ਲੈ ਕੇ ਸੜਕ ਬਲਾਕ ਕਰ ਦੇਣੀ ਜੀ ਅੱਲਾ ਰਸੂਲ ਦੇ ਚਾਹੁਣ ਵਾਲੇ ਆਏ ਨੇ ਅਤੇ ਇੱਥੇ ਨਾਮ ਨਹੀਂ ਲੈ ਰਹੇ ਅੱਲਾ ਦਾ ਲੈ ਵੀ ਦੁਬਾਰਾ ਆਹ ਬਲੈਕ ਸੂਟ ਚੰਨ ਮੌਲਵੀ ਸਾਹਿਬ ਉੱਚੀ ਪੜ੍ਹਨਾ ਉਹਦੇ ਕੰਨ 'ਚ ਗੱਲ ਨਹੀਂ ਕਰਨੀ ਮੇਰਾ ਚੰਨ ਹਾਂਜੀ ਇੱਧਰ ਸਾਰਿਆਂ ਨੇ ਪੜ੍ਹਨਾ ਦੁਬਾਰਾ ਘਰ ਘਰ ਵਿੱਚ ਰਿਜ਼ਕ ਪਹੁੰਚਾਉਂਦਾ ਸਾਰਿਆਂ ਦੀ ਗੱਲ ਬਣਾਉਂਦਾ ਮੈਂ ਜੁਮਲਾ ਕਵਾਂਗਾ ਮਿਲ ਕੇ ਪਿਆਰ ਨਾ ਪੜੋਗੇ ਸਰੂਰ ਆ ਜਾਏਗਾ ਅਜ਼ੀਜ਼ਾਂ ਨੇ ਮਨ ਹਜ਼ਰਤ ਇਮਾਮ ਆਲੀ ਮੁਕਾਮ ਦੇ ਨਾਨਾ ਜਾਨ ਨੂੰ ਮਾਨਣੇ ਵਾਲਿਓ ਮੇਰੇ ਮਦਨੀ ਕਰੀਮ ਆਕਾ ਦਾ ਕਲਮਾ ਪੜਨ ਵਾਲਿਓ ਜਦੁਲ ਅੰਬੀਆ ਇਬਰਾਹੀਮ ਖਲੀਲੁੱਲਾਹ ਆਪਣੇ ਬੱਚੇ ਅਤੇ ਆਪਣੀ ਬੀਵੀ ਸਈਦਾ ਹਾਜ਼ਰਾ ਨੂੰ ਲੈ ਕੇ ਨਾਬੇਲਾ ਜੰਗਲ ਬੀਆ ਬਾਣ 'ਚ ਪਹੁੰਚੇ ਨੀ ਜਿਹੜੇ ਵੇਲੇ ਜਨਾਬੇ ਆਲਾ ਅੱਲਾ ਦਾ ਗਾਰ ਅਜੇ ਨਹੀਂ ਬਣਿਆ ਇੱਕ ਰੇਤ ਦਾ ਟਿੱਲਾ ਵੇ ਜਿਹੜੇ ਵੇਲੇ ਬਾਬਾ ਜੀ ਇਬਰਾਹੀਮ ਇੱਕ ਜੰਗਲ ਦੇ ਟਿੱਲੇ ਦੇ ਵਿੱਚ ਅੰਮਾ ਜੀ ਨੂੰ ਬਿਠਾਇਆ ਤੇ ਜਾਣ ਲੱਗੇ ਸ਼ਾਇਰਾ ਇਬਰਾਹੀਮ ਜਿਹਨੂੰ ਅੱਜ ਇਬਰਾਹੀਮ ਖਲੀਲ ਸੜਕ ਕਹਿੰਦੇ ਨੇ ਉਹ ਮੱਕੇ ਦੇ ਅੰਦਰ ਮੌਜੂਦ ਏ ਅੱਲਾਹੁ ਅਕਬਰ ਅੱਲਾ ਬਾਬਾ ਜੀ ਉੱਧਰ ਨੂੰ ਤੁਰ ਪਏ ਅੰਮਾ ਹਾਜ਼ਰਾ ਪਿੱਛੇ ਤੁਰ ਪਈਆਂ ਵੇ ਇਬਰਾਹੀਮ ਸਾਨੂੰ ਕਿਤੇ ਸਹਾਰੇ ਛੱਡ ਕੇ ਜਾ ਰਿਹਾ ਵੀ ਕਿਤੇ ਵਾਸਤੇ ਛੱਡ ਕੇ ਜਾ ਰਿਹਾ ਵੀ ਦੋ ਆਵਾਜ਼ਾਂ ਮਾਰੀਆਂ ਨੇ ਮਗਰ ਅਜ਼ੀਜ਼ਾਂ ਨੇ ਮਨ ਬਾਬਾ ਜੀ ਰੁਕੇ ਨੇ ਗੇ ਤੀਸਰੀ ਆਵਾਜ਼ 'ਤੇ ਅੰਮਾ ਹਾਜ਼ਰਾ ਕਹਿੰਦੀਆਂ ਨੇ ਇਬਰਾਹੀਮ
ਕਿਤੇ ਤੇਰੇ ਰੱਬ ਦਾ ਹੁਕਮ ਤੇ ਨਹੀਂ। ਕਹਿੰਦੇ ਨੇ ਨਾ ਹਾਂ ਹਾਜ਼ਰਾ ਮੇਰੇ ਰੱਬ ਦਾ ਹੁਕਮ ਹੀ ਆਂਦੀ ਹੈ। ਅੱਛਾ ਜੇ ਅੱਲਾ ਦਾ ਹੁਕਮ ਇੰਜੇ ਹੁਣ ਮੈਂ ਜਾਣਾ ਤੇ ਘਰ ਵਾਲਾ ਜਾਣੇ, ਮੈਨੂੰ ਤੇਰੀ ਕੋਈ ਲੋੜ ਨਹੀਂ ਗੀ। ਕਹਿੰਦੀ ਜੇ ਸਾਨੂੰ ਛੱਡ ਕੇ ਜਾ ਰਿਹਾ ਉਹਦੇ ਸਹਾਰੇ, ਹੁਣ ਮੈਂ ਜਾਣਾ ਤੇ ਘਰ ਵਾਲਾ ਜਾਣਾ। ਜਿਹੜੇ ਬੀਬੀ ਪਾਕ ਨੂੰ ਨਾ ਪਿਆ ਲਾਉ ਬੇਸਹਾਰਾ ਅਰਜ਼ ਕਰਦਾ ਪਿਆ ਵੀ ਉੱਥੇ ਜੰਗਲ ਵੇਲੇ ਡੇਲੇ ਦੇ ਅੰਦਰ ਡੇਰਾ ਲਾਉਣਾ ਪਿਆ ਏ, ਅੱਲਾ ਦਾ ਸਹਾਰਾ ਮਿਲ ਗਿਆ ਵੇ, ਆਪਣੇ ਖਾਮਦ ਨਾਲ ਲੜੀ ਨਹੀਂ ਗਈ। ਔਰ ਇੱਥੇ ਮੈਂ ਇੱਕ ਜੁਮਲਾ ਕਵਾਂਗਾ, ਅਜ਼ੀਜ਼ਾਂ ਨੇ ਮਨ ਕੌਣ ਕਹਿਤਾ ਏ ਕਿ ਮੈਂ ਆਪਣੇ ਘਰ ਦੇ ਅੰਦਰ ਆਪਣੀ ਬੀਵੀ ਨਾਲ ਲੜਾਈ ਕਰਨਾ ਵੀ ਔਰ ਕਹਿ ਦਿੰਦਾ ਵੀ ਤੂੰ ਕੀ ਕੀਤਾ ਅੱਜ ਤੱਕ, ਸਭ ਕੁਝ ਮੈਂ ਬਣਾਇਆ ਏ, ਸ਼ਰਮ ਨਹੀਂ ਆਉਂਦੀ ਤੂੰ ਔਰਤ ਜ਼ਾਤ ਨੂੰ, ਕਦੀ ਕਹਿਣਾ ਵੀ ਇਹ ਪੈਰਾਂ ਦੀ ਜੁੱਤੀ ਏ, ਕਦੀ ਕਹਿਣਾ ਜਾ ਮੇਰੇ ਘਰੋਂ ਬਾਹਰ ਨਿਕਲ ਜਾਓ, ਕਦੀ ਆਨਾ ਗੁੱਤੋਂ ਬਾਹਰ ਫੜ ਕੇ ਤੈਨੂੰ ਕਰੋ ਕਰ ਦੇਵਾਂਗਾ, ਕਦੀ ਆਨਾ ਤੂੰ ਮੇਰੇ ਪੈਰਾਂ ਦੀ ਜੁੱਤੀ ਏ, ਹਯਾ ਨਹੀਂ ਆਉਂਦਾ। ਔਰਤ ਜ਼ਾਤ ਕੌਣ ਏ ਜਿਹਨੇ ਅੱਲਾ ਦਾ ਘਰ ਆਬਾਦ ਕੀਤਾ ਹੈ? ਆ ਮਸਜਿਦ ਬਣਾਉਣਾ ਸੌਖਾ ਵੇ, ਇਹਨੂੰ ਆਬਾਦ ਕਰਨਾ ਬੜਾ ਔਖਾ ਏ। ਫੌਜੀ ਸਾਹਿਬ ਤੇ ਜਿਹੜਾ ਛੱਤ ਪੈਣ ਤੋਂ ਬਾਅਦ ਇਮਤਿਹਾਨ ਆ ਰਿਹਾ ਵੇ, ਅਸਲ ਇਮਤਿਹਾਨ ਹੋਵੇ ਇਹਨੂੰ ਪੰਜ ਟਾਈਮ ਤਾਲਾ ਖੋਲ ਕੇ ਝਾੜੂ ਦੇਣਾ, ਅਜ਼ਾਨ ਦੇਣੀ, ਨਮਾਜ਼ ਪੜ੍ਹਾਉਣੀ, ਲੋਕਾਂ ਦੀਆਂ ਕੌੜੀਆਂ ਤੇ ਮਿੱਠੀਆਂ ਗੱਲਾਂ ਸੁਣ ਕੇ ਅੱਲਾ ਦੇ ਘਰ ਦੀ ਨੌਕਰੀ ਕਰਨੀ। ਇਹਨੂੰ ਕਹਿੰਦੇ ਨੇ ਅੱਲਾ ਦੇ ਘਰ ਦੀ ਖਾਦਮੀ। ਜਿਹੜੇ ਸਿੱਖਦਾ ਹਾਜ਼ਰਾ ਬੈਠੀਆਂ ਨੇ, ਇੱਥੇ ਮੈਂ ਇੱਕ ਹੋਰ ਜੁਮਲਾ ਕਵਾਂਗਾ। ਜਿਹੜੇ ਲੋਕ ਕਹਿੰਦੇ ਨੇ ਜੀ ਇਸਲਾਮ ਔਰਤ ਨੂੰ ਇੱਜ਼ਤ ਨਹੀਂ ਦਿੰਦਾ, ਇਸ ਤੋਂ ਵੱਡੀ ਇੱਜ਼ਤ ਕੀ ਏ? ਇੱਕ ਔਰਤ ਦੇ ਕਦਮਾਂ ਤੇ ਸਾਰੇ ਹਾਜੀ ਦੌੜਦੇ ਪਏ ਨੇ, ਇੱਕ ਔਰਤ ਦੇ ਕਦਮਾਂ ਤੇ ਸਾਰੇ ਹਾਜੀ ਦੌੜਨ ਦੇ। ਸਫਾ ਮਰਵਾ ਤੇ ਜਾ ਕੇ ਵੇਖ ਲਓ, ਆਹ ਜਿੰਨੇ ਮੁੰਡੇ ਬੈਠੇ ਨੇ ਨਾ, ਕਦੀ ਇਹ ਗੱਲ ਨਾ ਕਹਿਣਾ ਕਿ ਤੂੰ ਕੀ ਸ਼ੈ। ਪਰ ਆਹ ਮੁੰਡੇ ਮੋਬਾਈਲਾਂ ਵਾਲੇ ਤੇ ਕਹਿੰਦੇ ਨੀ, ਇਹਦੇ ਪਹਿਲੇ ਕਹਿੰਦੇ ਨੀ ਆਪ ਇੱਕ ਦਫ਼ਾ ਹਾਂ ਕਰਦੇ ਬਾਕੀ ਮੈਂ ਮਰ ਜਾਊਂਗਾ। ਮੈਂ ਹੈਰਾਨ, ਤੂੰ ਕਿੱਧਰ ਚੱਲਾ? ਹਾਂ ਕਰਨ ਚੱਲਾ। ਓ ਚੰਨ ਕਿੱਧਰ ਚੱਲਾ? ਬੈਠ ਜਾ ਬੈਠ ਜਾ, ਇੱਥੇ ਬਹਿ ਮੇਰੇ ਕੋਲ ਜੇ ਹੈ। ਅੱਛਾ ਨਹੀਂ ਨਹੀਂ ਪਾਣੀ ਦੀ ਕੋਈ ਲੋੜ ਨਹੀਂ, ਬਹਿ ਜਾ ਤੂੰ ਇੱਥੇ ਆ ਜਾ। ਤਕਰੀਰ ਸੁਣ, ਅੱਲਾ ਜਾਣਦਾ ਕਿੰਨਾ ਮਜਮਾ ਮੇਰੇ ਪੁੱਤਰੋ, ਅੱਜ ਮੈਂ ਇਹ ਗੱਲ ਸਮਝਾ ਦਿੱਤੀ ਆਪਣੀਆਂ ਮਾਵਾਂ ਭੈਣਾਂ ਨੂੰ ਨੇਮਤ ਸਮਝਿਆ ਕਰ, ਉਹਨਾਂ ਤੇਰਾ ਕਾਰਾਬਾਦ ਕੀਤਾ, ਬੀਵੀਆਂ ਨੂੰ ਨੇਮਤ ਸਮਝਿਆ ਕਰ, ਉਹਨਾਂ ਤੇਰਾ ਕਾਰਾਬਾਦ ਕੀਤਾ ਆਵੇ। ਅਰਜ਼ ਕਰਨਾ ਅੱਲਾ ਨੇ ਮੌਸਮ ਬੜਾ ਪਿਆਰਾ ਕਰਤਾ ਏ, ਮਿੱਠੀ ਮਿੱਠੀ ਹਵਾ ਚਲਾ ਦਿੱਤੀ ਏ, ਔਰ ਇਹ ਤੋਹੀਦ ਦੀ ਬਰਕਤ ਏ, ਗੱਲ ਜੋ ਉਹਦੇ ਘਰ ਤੋਂ ਸ਼ੁਰੂ ਕੀਤੀ ਏ। ਮੈਂ ਮੌਜੂ ਜੋੜਨਾ ਵੇ, ਮੁਸਾਲਾ ਦਾ ਘਰ ਬਣਾ ਰਹੇ ਜੇ, ਇੱਕ ਘਰ ਅੱਲਾ ਦਾ ਬਣਦਾ ਪਿਆ ਵੇ, ਅਤੇ ਬੀਬੀ ਹਾਜ਼ਰਾ ਬੈਠੀਆਂ ਨੇ, ਇੰਨੀਆਂ ਖਜੂਰਾਂ ਨੇ ਅਤੇ ਇੰਨਾ ਕੁ ਪਾਣੀ ਮਸ਼ਕ ਵਿੱਚ, ਅਤੇ ਬਾਬਾ ਜੀ ਰੱਖ ਕੇ ਚਲੇ ਗਏ ਨੇ। ਫਿਰ ਵੇਲੇ ਅਜ਼ੀਜ਼ਾਂ ਨੇ ਮਨ ਆਓ ਮੇਰੀ ਮਾਮੇ ਵਾਲੀ ਮੁਕਾਮ, ਹਸਨੈਨ ਦੇ ਨਾਨਾ ਜਾਨ ਨੂੰ ਮਾਨਣੇ ਵਾਲੋ, ਮੇਰੇ ਮਦਨੀ ਕਰੀਮ ਆਕਾ ਦਾ ਕਲਮਾ ਪੜ੍ਹਨ ਵਾਲਿਓ, ਮੁਸਲਮਾਨ ਨੂੰ ਅਰਜ਼ ਕਰਨਾ ਚਾਹ ਰਿਹਾ ਵੀ ਅਹਿਮਦ ਮੁਸਤਫਾ ਮੁਹੰਮਦ ਮੁਸਤਫਾ ਨੂੰ ਮਾਨਣੇ ਵਾਲੋ, ਜਿਸ ਲੜੀ ਚੋਲਾ ਨੇ ਆਪਣਾ ਪਿਆਰਾ ਹਬੀਬ ਪੈਦਾ ਕਰਨਾ ਵੀ, ਨਬੀਆਂ ਦਾ ਸਰਦਾਰ ਪੈਦਾ ਕਰਨਾ ਵੀ, ਰਸੂਲਾਂ ਦਾ ਸਰਦਾਰ ਪੈਦਾ ਕਰਨਾ ਹੀ, ਉਸ ਲੜੀ ਦਾ ਸ਼ਾਨ ਜ਼ਰਾ ਸੁਣਦੇ ਜਾਣ, ਮੇਰਾ ਨਬੀ ਕਿਸ ਤਰ੍ਹਾਂ ਆਇਆ ਏ, ਕਿਹੜੀ ਲੜੀ 'ਚੋਂ ਆਇਆ ਵੇ, ਸ਼ਾਨ ਏ ਮੁਸਤਫਾ ਸੁਣਨੇ ਵਾਲੋ, ਅੱਜ ਨਕਸ਼ਾ ਬਣਾ ਜਾਵਾਂਗਾ, ਤੇਰੇ ਪਿੰਡ ਅੰਦਰ ਆਇਆ ਵੀ ਇੱਕ ਇੱਕ ਗੱਲ ਸਮਝਾ ਜਾਵਾਂਗਾ, ਇਹਦਾ ਮਤਲਬ ਏ ਔਰਤ ਨੇ ਤੇਰਾ ਘਰ ਬਣਾਇਆ ਵੇ, ਮੈਂ ਤੈਨੂੰ ਲਫ਼ਜ਼ ਸਮਝਾਉਣ ਲੱਗਾ ਏ, ਕਦੀ ਕਿਸੇ ਦੀ ਧੀ ਨੂੰ ਨਾ ਕਵੇ
ਨਹੀਂ, ਇਹਨੂੰ ਕਰ ਸਾਹਮਣਾ ਨਹੀਂ ਆਉਂਦਾ। ਨੀ ਭੈਣਾ ਤੂੰ ਵੀ ਆਪਣੇ ਪੁੱਤਰ ਨੂੰ ਨਾ ਕਵੀ ਕਿ ਪੁੱਤਰਾ ਮੇਰੀ ਨੌਂ ਨੂੰ ਪੈਸੇ ਨਾ ਫੜਾਵੀ, ਇਹਨੂੰ ਪੈਸੇ ਸਾਹਮਣੇ ਨਹੀਂ ਆਉਂਦੇ। ਭੈਣੇ ਤੂੰ ਹੀ ਤੇ ਇੱਕ ਘਰ 'ਚ ਬਹੂ ਬਣ ਕੇ ਆਈ ਏ, ਅੱਜ ਸਾਰੇ ਘਰ ਦੀ ਮਾਲਕ ਏ, ਇਵੇਂ ਬਹੂ ਨੂੰ ਵੀ ਕਰਦਾ ਅਖਤਿਆਰ ਦਿਆ ਕਰ। ਉਹ ਵੀ ਮਾਪੇ ਛੱਡ ਕੇ ਆਈਏ, ਭੈਣਾਂ ਭਰਾ ਛੱਡ ਕੇ ਆਈਏ, ਰਿਸ਼ਤੇਦਾਰ ਛੱਡ ਕੇ ਆਈਏ, ਖਾਨਦਾਨ ਛੱਡ ਕੇ ਆਈਏ, ਆਪਣੀ ਜ਼ਿੰਦਗੀ ਦਾ ਖੂਬਸੂਰਤ ਜਿਸਮ ਦਾ ਹਿੱਸਾ ਇਹ ਸਾਰਾ ਜਿਸਮ 6 ਫੁੱਟ ਤੇਰੇ ਪੁੱਤਰ ਦੇ ਨਾਮ ਲਾ ਦਿੱਤਾ ਵੇ, ਗੱਲਾਂ ਦਾ ਹੁਸਨ ਤੇਰੇ ਪੋਤਰਿਆਂ ਦੇ ਨਾਮ ਲਾ ਤਾ ਵੇ, ਗੱਲਾਂ ਦਾ ਹੁਸਨ ਤੇਰੀਆਂ ਪੋਤਰੀਆਂ ਦੇ ਨਾਮ ਲਾ ਤਾ। ਅਗਰ ਤੇਰੀ ਬਹੂ ਇਹ ਪੇੜਾਂ ਦੀ ਪੇੜ 'ਚ ਬੱਚਾ ਨਾ ਜੰਮਦੀ, ਬੱਚਾ ਪੈਦਾ ਕਰਕੇ ਦੁੱਧ ਨਾ ਪਿਲਾਉਂਦੀ, ਤੇਰੇ ਘਰ 'ਚ ਕੁੱਤੇ ਬੋਲਣੇ ਸੀ, ਉੱਲੂ ਬੋਲਣੇ ਸੀ, ਕੁੱਤੇ ਬੋਲਣੇ ਸੀ, ਕੁੱਤਿਆਂ ਨੇ ਹੱਗਣਾ ਸੀ, ਲੋਕਾਂ ਆਖਣਾ ਸੀ ਅੰਤਰਿਆਂ ਦੀ ਖੱਟੀ, ਕੁੱਤੇ ਜਾਣ ਗਵਾਹ, ਇਹ ਬਹੂ ਨੇ ਤੇਰੇ ਘਰ 'ਚ ਪੋਤਰਾ ਜੰਮਿਆ, ਜਵਾਨ ਕੀਤਾ, ਆਪਣੀਆਂ ਗੱਲਾਂ ਦਾ ਹੁਸਨ ਬਰਬਾਦ ਕੀਤਾ। ਮਾਂ ਸੁੱਕਦੀ ਗਈ, ਪੁੱਤਰ ਵੱਡਾ ਹੁੰਦਾ ਗਿਆ। ਆ ਕਿੰਨੇ ਸੋਹਣੇ ਲਾਲ ਬੈਠੇ ਨੇ, ਇਹ ਮਾਵਾਂ ਦਾ ਦੁੱਧ ਪੀ ਕੇ ਬੈਠੇ। ਮਾਂ ਨੇ ਭੁੱਖਾਂ ਕੱਟੀਆਂ, ਬੁਖਾਰ 'ਚ ਕੰਮ ਕੀਤੇ, ਤੰਦਰੁਸਤੀ 'ਚ ਕੰਮ ਕੀਤੇ, ਤੁਹਾਡੇ ਸੋਹਣੇ ਲਾਲ ਪੈਦਾ ਹੋਏ। ਅੱਜ ਦੀ ਤਕਰੀਰ ਬੇਟਾ ਇਹ ਮੋਬਾਈਲ ਕੀ ਲਾਈਟ ਨਹੀਂ ਜਲਾਉਣੀ, ਅੱਜ ਦੀ ਤਕਰੀਰ 'ਚ ਮੈਂ ਬੜੀਆਂ ਗੱਲਾਂ ਸਮਝਾਉਣ ਆਇਆ ਵੀ, ਮੈਂ ਚਾਹੁੰਦਾ ਇੱਕ ਇੱਕ ਬਾਤ ਸਮਝ ਆ ਜਾਏ, ਮੇਰੀਆਂ ਭੈਣਾਂ ਵੀ ਧਿਆਨ ਨਾਲ ਸੁਣਨ। ਪੁੱਤਰ ਗੱਲਾਂ ਨਾ ਕਰਿਆ ਕਰੋ, ਵਾਈਟ ਸੂਟ ਇੱਧਰ ਵੇਖ ਜ਼ਰਾ ਧਿਆਨ ਨਾਲ, ਹਨੇਰੇ 'ਚ ਤੂੰ ਮੈਨੂੰ ਨਜ਼ਰ ਵੀ ਨਹੀਂ ਆਉਂਦਾ, ਰੰਗ ਵੀ ਤੇਰਾ ਮਾਸ਼ਾਅੱਲਾ ਬਹੁਤਾ ਚਿੱਟਾ ਹੈ, ਅੱਲਾ ਉਮਰ 'ਚ ਬਰਕਤ ਫਰਮਾਏ, ਗੱਲਾਂ ਨਹੀਂ ਕਰੀ ਦੀਆਂ। ਉਹ ਸੋਹਣਿਆ ਮੈਂ ਵੇਖਦਾ ਰਹਿੰਦਾ ਉਹਨਾਂ ਹੀ, ਜਿਹੜਾ ਅੱਲਾ ਰਸੂਲ ਦੀ ਗੱਲ ਸੁਣ ਕੇ ਆਪਣੀ ਗੱਲ ਕਰੇ, ਉਹਨੇ ਅੱਲਾ ਰਸੂਲ ਦੀ ਗੱਲ ਦੀ ਤੋਹੀਨ ਕੀਤੀ ਹੁੰਦੀ ਹੈ, ਕਿਉਂਕਿ ਉਹ ਆਂਦਾ ਮੇਰੀ ਗੱਲ ਇਹ ਕੀਮਤੀ ਹੈ ਨਾ ਜੀ। ਅੱਲਾ ਦੇ ਰਸੂਲ ਦੀ ਗੱਲ ਕੱਟਣੀ, ਇਹ ਵੀਰਾ ਪਤਾ ਕਿੱਡਾ ਵੱਡਾ ਗੁਨਾਹ ਹੈ। ਵੇਖ ਇਮਾਮ ਮਾਲਕ ਨੂੰ ਅੱਲਾਹੁ ਅਕਬਰ 14 ਡੰਗ ਬਿੱਛੂ ਦੇ ਲੱਗੇ ਨੇ, ਇਮਾਮ ਸਾਹਿਬ ਨੇ ਨਬੀ ਪਾਕ ਦੀ ਹਦੀਸ ਅੱਧ ਵਿੱਚ ਛੱਡਣੀ ਪਸੰਦ ਨਹੀਂ ਕੀਤੀ, ਡੰਗ ਖਾ ਲੇ ਬਿੱਛੂ ਦੇ ਪਰ ਗੱਲ ਨਹੀਂ ਛੱਡੀ। ਹਾਫਿਜ਼ ਫੈਸਲ ਗਿੱਲ ਸਾਹਿਬ ਆਏ ਨੇ, ਮੌਲਾ ਸਾਦਿਕ ਗਿੱਲ ਸਾਹਿਬ ਦੇ ਪੁੱਤਰ, ਔਰ ਜਿੰਨੇ ਦੋਸਤ ਅਹਿਬਾਬ ਆਏ। ਮੌਲਾ ਸਾਹਿਬ ਦਾ ਕੀ ਨਾਮ ਹੈ ਭਾਈ ਦਾ? ਮੇਰੇ ਬਾਈ ਲਾਮਾ ਸਜਾਦ ਸਾਹਿਬ ਔਰ ਦੋਸਤ ਉਲਮਾ ਇਕਰਾਮ, ਮੈਨੂੰ ਨਾਮ ਜਿਨ੍ਹਾਂ ਦੇ ਨਹੀਂ ਆਉਂਦੇ, ਤੁਹਾਨੂੰ ਸਲੂਟ ਮਾਰਨਾ ਹੈ, ਆਪਣੀਆਂ ਜਮਾਤਾਂ ਨੂੰ ਲੈ ਕੇ ਪਹੁੰਚੇ ਜੇ ਨਵੀਂ ਮਸਜਿਦ ਵਾਲਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ। ਔਰ ਮੈਂ ਬੜਾ ਖੁਸ਼ ਹੋਇਆ ਵੀ ਤੁਸੀਂ ਵੀ ਐਡੀ ਤਵੱਜੋ ਨਾਲ ਸੁਣਦੇ ਪਏ, ਅੰਮਾ ਹਾਜ਼ਰਾ ਬੈਠੀਆਂ ਨੇ।